हेलो जी, आ गए आप वापस। बाजवा साहब थोड़े जुगरन हो जाओ, तुम बाहर ही अरे रहते हो। आप ही डक दो, कज दो, पिछों नजर ही ना चलो आन। आओ आ जाओ भी। तो आप जी अज का पहले कमेंट जोड़ा ना वो वेख लीए, पहले तुम्हें कमेंट विखाने। लो जी कमेंट तुम्हें स्क्रीन के उत्ते नज़र आ गया। अज का जोड़ा कमेंट से वह कि जी राजबीर संधू दा राजबीर संधु, संधू उन्होंने लिखा जी गुड रिएक्शन बाजवा एंड ततला फैमिली, थैंक यू जी। बहुत शुक्रिया। तो बाकी मेरा नाम भी ले दो वीडियो विच, राजबीर संधु तरन तारण साहब चढ़दा पंजाब। लो लव जी यू लव यू। थैंक यू वीरे राजबीर संधु साहब। संधु मेरिया दो मासियां, मैं मतलब कल भी दसिया, कल के वीडियो भी दसिया ना, दो मासियां संधु वाल भी संधु लड़ाके भी होंगे ने कहते। हाँ कल गल की थी आप, वीरा सानू दसेगा इस वीडियो से कमेंट करके कि कभी कभी लड़ाई लड़ाई हुई है कि नहीं हुई। वैसे वैसे बाजवा साहब मतलब नाम हाँ एवें के फलां एवें फलां हाँ, एवें लेकिन एवें ये है कि नहीं थोड़ा बंदे बहुत होता जिवें बाजवा तां कहंदे ना लड़ाई कर लैंदे जल्दी, ये है लड़ाई कर जट लैंदे कोई भी बाद है, करदे ने ना। जट कोई भी है, लड़ाई तो बगैर स्वाद ही आंदे नहीं आंदा। एक ब्याह लड़ाई होए तो बगैर तो एक नहीं, मैनूं ये साडा हर दसो ब्याह च लड़ाई हो जांदी कदी है। ब्याह दे विच कदी फुफी रुस गई, कदी मामे नूं मना लिया, कदी उहनूं कदी होया। मैं एवें ही हुंदा साडे, फुफी रुसी मना के लियाओ। आहो अच्छा एक होर काम बड़ा करदे ने, एवें ही फायरिंग करी जाणगे। हाँ ये भी है फायरिंग एवें ही। एक बारी मेरे ना मामे दे मुंडे दा विआह सी, सरगोदे सी गए, बहुत बहुत फैमिली तो सारी असी ना मतलब के पहली बारी सी कि इन्नी फैमिली जिहड़ी ने पहले विआहां च जाईदा सी, इन्नी तगड़े मतलब सारे तैयार हो के। हाई साहब ने आखिया कि मैं घर रहांगा बाकी सारे टुर जाओ। क्योंकि मामू जी दा इक ही इक हाँ बेटा सी। उहदा कल्ला पुत्तर सी ते उहने आखिया कि मैं ना बड़ा वज गज के विआह करना है ते सारिआं ने आउणा है, बई मेरा कल्ला कल्ला पुत्तर है। टुर गए बई पहला मुंडे दा, पहला ते आखरी विआह है मामे दा मुंडे दा उहदे दा। उत्थे गए भाई जी, बैग रखे एक दूसरे मामे वाल, मुंडे जिहड़े साडे ना सी गए, सां फैरंग फुरंग करती उत्थे, क्योंकि फैरंग दे पाबंदी है, फैरंग दे पाबंदी है। मामा मतलब लड़ पिया, और डाला आ गया पुलिस वाला भाई, अच्छा उहनूं औखियां सौखियां जिहड़ा ना उहनूं आखिया भाई जान छड़ाओ साडी, उह मतलब उह टुर गया। मेरे दो भरा सी पुलिस उह इहदे दोवें भरा पुलिस दे विच, उहनां ने इक पंजाब पुलिस च इक पेट्रोलिंग च, ते उहनां ने गल्लबात कीती उह टुर गए, इहनां ने बाद फिर फैरंग शुरू करती। मामे उह मतलब उहदे तों लड़ाई हो पई, मेरा जिहड़ा चाचा सी ना उह चाचू भी फौत हो गए ने, ते मामू वी फौत हो गए ने, दोवें नहीं रहे। मतलब ਉਹ ਨਾ ਆਪਸ ਦੇ ਵਿੱਚ, ਚਾਚਾ ਪਹਿਲੀ ਵਾਰੀ ਮਤਲਬ ਗਿਆ ਸੀ ਵਿਆਹ ਦੇ ਉੱਤੇ ਉੱਥੇ, ਤੇ ਚਾਚੇ ਨੇ ਆਖਿਆ ਵੀ ਅਸੀਂ ਤੇ ਕਰਨਾ ਸ਼ੁਗਲ ਮੇਲਾ ਹੈ, ਯੇ ਵੋ, ਤੁਸੀਂ ਮੈਂ ਜਾਣ ਕੇ ਮੇਰਾ ਵਿਆਹ ਖਰਾਬ ਕਰਨ ਲੱਗੇ ਹੋ, ਫਲਾਣ ਦੀ ਗੱਲਾਂ ਬਾਤਾਂ। ਚਾਚੇ ਨੇ ਆਖਿਆ ਚੁੱਕੋ ਸਮਾਨ ਚਲੀਏ, ਅਸੀਂ ਹੁਣ ਚਾਚੇ ਦੇ ਮਗਰ, ਅਸੀਂ ਖਿੱਚੇ ਬੈਗ ਆਪਣੇ ਬਰੀਕਸ ਧਰੂਈਏ ਦੇ ਉਸ ਘਰ, ਉੱਧਰ ਜੀ ਦੇ ਪਿਓ ਮਾਸੀਆਂ ਮਨਾਉਣ ਆ ਗਈਆਂ ਵੀ ਆ ਜਾਓ ਫਿਰ। ਅੱਛਾ ਉੱਧਰ ਆਏ ਆ ਤੇ ਰੋਟੀ ਤੋਂ ਕੇ ਆ ਕੇ ਨਾ ਥੋੜਾ ਤੂੰ ਤੂੰ ਮੈਂ ਹੋ ਗਈ। ਚਾਚੇ ਨੇ ਆਖਿਆ ਕਿ ਇੱਥੇ ਅੱਗੇ ਆਖਿਆ ਸੀ ਚਲੀਏ, ਫਿਰ ਲਿਆ ਕੇ ਜ਼ਲੀਲ ਕਰਾਇਆ, ਚੁੱਕੋ ਬੈਗ, ਫਿਰ ਬੈਗ ਖਿੱਚੇ ਫਿਰ ਉੱਧਰ। ਅਸੀਂ ਰਾਤ 12 ਵਜੇ ਨਾ ਬੜੀ ਸਰਦੀ ਹੋਵੇ ਗੱਡੀ ਵਿੱਚ ਬੈਗ ਰੱਖਿਆ ਸੀ, ਅਸੀਂ ਰਹਿਣਾ ਨਹੀਂ ਇੱਥੇ, ਅਸੀਂ ਰੱਖੀ 12:30 ਵਜੇ ਰਾਤ, ਸਰਦੀ ਹੋਵੇ ਬੜੀ ਸ਼ਦੀਦ, ਅਸੀਂ ਫਿਰ ਆਪਣੇ ਪਿੰਡ ਆਏ ਵਾਪਸ, ਅਸੀਂ ਕਿਹਾ ਅਸੀਂ ਰਹਿਣਾ ਹੀ ਨਹੀਂ ਤੁਹਾਡੇ ਕੋਲ। ਮਤਲਬ ਇਵੇਂ ਬੇਟੇ ਦਾ ਵਿਆਹ ਵੀ ਸਰਦੀਆਂ ਵਿੱਚ ਸੀ, ਲੇਕਿਨ ਫਿਰ ਲੇਕਿਨ ਇਹ ਆ ਫਿਰ ਉਹ ਮਨਾ ਲਿਆਂਦਾ ਉਹਨਾਂ ਨੇ ਕਿ ਏਡੀ ਦੂਰੋਂ ਮਤਲਬ 700 ਕਿਲੋਮੀਟਰ ਸਫ਼ਰ ਕਰਕੇ ਗਏ ਸਾਂ ਉੱਥੇ, ਜ਼ਾਹਰ ਹੈ ਕਿ ਘਰ ਲਾਗੇ ਹੁੰਦਾ ਫਿਰ ਹੋਰ ਹਿਸਾਬ ਸੀ, ਪਰ ਚਾਚੇ ਦੇ ਵੀ ਸ਼ਾਇਦ ਜ਼ਿਹਨ 'ਚ ਆਇਆ ਹੋਣਾ ਕਿ ਯਾਰ 700 ਕਿਲੋਮੀਟਰ ਕਰਕੇ ਆਏ ਹਾਂ ਸਫ਼ਰ, ਅਤੇ ਕਦੀ ਉਹਦੇ ਵੱਲ ਬੈਗ ਲੈ ਕੇ ਜਾਂਦੇ ਹੋ ਤਾਂ ਉਹ ਖਿੱਚੇ ਕਿ ਸਾਡੇ ਵੱਲ, ਕਿ ਉਹ ਰਿਸ਼ਤੇਦਾਰ ਉੱਥੇ ਪਿੰਡ 'ਚ ਵਾਵਾ ਸਨ, ਉਹ ਕਹਿੰਦਾ ਨਹੀਂ ਤੁਸੀਂ ਸਾਡੇ ਵੱਲ ਆ ਜਾਓ, ਕਦੀ ਬੈਗ ਖਿੱਚੀ ਉਹਨਾਂ ਘਰ, ਨਹੀਂ ਯਾਰ ਇੱਧਰੋਂ ਨਹੀਂ ਗੱਲ ਹੋਏ ਤਾਂ ਬੈਗ ਖਿੱਚੀ ਉਹਨਾਂ ਘਰ। ਅੱਛਾ ਐਟ ਲਾਸਟ ਸੁਲਾ ਹੋਣੀ ਹੁੰਦੀ ਹੈ। ਹਾਂ ਸੁਲਾ ਹੋ ਜਾਂਦੀ ਹੈ, ਤੇ ਉਹ ਸਾਡੀ ਵੀ 50 ਕਿਲੋਮੀਟਰ ਅਸੀਂ ਸਫ਼ਰ ਕਰਕੇ ਅਗਲੇ ਦਿਨ ਫੋਨ ਆ ਗਿਆ, ਉਹ ਤਾਂ ਮਾਮੂ ਆ ਗਿਆ, ਉਹ ਬਈ ਫਿਰ ਅਸੀਂ ਸੁਲਾ ਹੋ ਗਈ ਤੇ ਮਾਮੂ ਚਲੋ ਨੇ ਆ ਗਿਆ ਚਲੋ ਚਲਾ ਲਓ ਹੁਣ ਮੁੰਡੇ ਇਕੱਠੇ ਤੋਂ ਹੋਏ, ਚਲੋ ਚਲਾਓ ਫਿਰ ਚਲਾਓ। ਫਿਰ ਉਹੀ ਮਾਮਾ, ਉਹੀ ਮਾਮੇ ਨੇ ਆਖਿਆ ਜਿੰਨੇ ਦਿਲ ਕਰਦਾ ਫੈਰੰਗ ਕਰੋ, ਪਲੀਜ਼ ਆਏਗੀ ਮੈਂ ਜਾਵਾਂਗਾ ਥਾਣੇ, ਖਸਮਾਂ ਦਾ ਸਿਰ ਖਾਓ ਕਰ ਲੈ ਲਓ। ਨਹੀਂ ਉਹ ਜਿਹੜੇ ਮੁੰਡੇ ਉੱਧਰ ਸਨ ਨਾ ਮਾਮੇ ਦਾ ਮੁੰਡਾ, ਉਹ ਯਾਰ ਕਿ ਤੁਸੀਂ ਪਿੰਡ ਐਵੇਂ ਪਿੰਡ ਵਾਲੇ ਇਤਰਾਜ਼ ਕਰਦੇ ਨੇ, ਉਹਨੇ ਮਾਮੇ ਨੇ ਆਖਿਆ ਕਰਨ ਦੋ, ਕਿਹੜਾ ਕੁੜੀ ਜਮਾ ਕਰਦਾ ਤੇਰਾ, ਕਰਨ ਦੋ ਇਹਨਾਂ ਨੂੰ ਜੋ ਕਰਦਾ, ਜੋ ਫੈਰੰਗ ਕਰੋ ਭਾਵੇਂ ਬੰਬ ਚਲਾਓ ਮੇਰੇ ਵੱਲ ਮਾਮਾ ਦਾ, ਤੁਹਾਨੂੰ ਹੁਣ ਕੋਈ ਨਹੀਂ ਡੱਕਦਾ, ਖਸਮਾਂ ਦਾ ਸਿਰ ਖਾਓ ਮਾਮੇ ਨੇ ਆ ਗਿਆ। ਜੱਟ ਦਾ ਪਾਰਾ ਹੈ ਹੀ ਹੋ ਗਿਆ, ਪਾਰਾ ਮਾਮੇ ਦਾ ਜਦੋਂ ਆਈ ਹੋ ਗਿਆ। ਮਾਮੂ ਦੇ ਬੇਟੇ ਨੇ ਕਹਿਤਾ ਸੀ, ਉਹਨੇ ਆਖਿਆ ਅੱਬੂ ਜੀ ਉਹ ਵਿਆਹ ਵੇਖਣ ਆਏ, ਇੰਨੀ ਦੂਰੋਂ ਆਏ ਨੇ, ਤੁਸੀਂ ਇੰਜ ਤੇ ਫਿਰ ਮੁੰਡੇ ਸ਼ੁਗਲ ਮੇਲਾ ਤੇ ਕਰਦੇ। ਚਲੋ ਬਾਬਾ ਟਾਈਮ ਲੰਘ ਗਿਆ, 4-5 ਮਿੰਟ ਆਪਾਂ ਗੱਪ ਚ ਨਗਾਤੇ ਨੇ, ਤੇ ਵੀਡੀਓ ਦਾ ਵੇਟ ਕਰ ਰਹੇ ਨੇ ਵੀਰੇ, ਤੇ ਰਾਜਬੀਰ ਸੰਧੂ ਪਾਜੀ ਥੈਂਕ ਯੂ, ਥੈਂਕ ਯੂ। ਤੇ ਆਪਾਂ ਹੁਣ ਵੀਡੀਓ ਵੇਖਨੇ ਆ ਜੀ, ਫਿਲਮ ਜਿੱਥੋਂ ਛੱਡੀ ਆ ਆਪਾਂ ਉੱਥੇ ਸ਼ੁਰੂ ਕਰਨੇ ਆ। ਜਵਾਨ ਕਬਰਾਂ ਬਣ ਗਿਆ ਸਾਡੀਆਂ, ਜਵਾਨ ਕਬਰਾਂ ਬਸ ਨੇੜੇ ਨੇੜੇ ਬਣਾ ਦੇਣਾ। ਤੈਨੂੰ ਮੇਰੇ ਚ ਚੰਗਾ ਕੀ ਲੱਗਿਆ?
पता नहीं जो तेन दूरों देखता सी ना तू चुप सी तेरी अखां बोलदियां सी तेरे कपड़े तो बिल्कुल नहीं तीन बारी तेन हसते वेख्या चंगा लग्या पैसे भी कुड़िया हसते हुए मुंडे चंगे लगते ने तू हसे ना तेन हसते मैं 24 घंटे देख सकती हूँ चल बस करो ना ਇੰਨੀ ਗੌਰ ਨਾਲ ਕੌਣ ਦੇਖਦਾ ਤੇਰਾ ਸੱਚੀ ਮਤਲਬ ਅੱਛਾ ਜਦੋਂ ਫਿਲਮ ਵੇਖ ਰਹੇ ਹੋਈ ਹੁੰਦੇ ਆ ਨਾ ਅਸੀਂ ਤੇ ਇਹਨਾਂ ਦੀ ਟਿਊਨ ਕੁਛ ਹੋਰ ਹੁੰਦੀ ਹੈ ਜਦੋਂ ਮੁੱਕ ਜਾਂਦੀ ਹੈ ਨਾ ਤੇ ਨਾਲ ਹੀ ਫ੍ਰੀਕੁਐਂਸੀ ਇਹਨਾਂ ਦੀਆਂ ਚੇਂਜ ਹੋ ਜਾਂਦੀਆਂ ਡਾਊਨ ਹੋ ਜਾਂਦੀਆਂ ਨਾ ਤੇ ਅੱਛੇ ਸੀਨ ਵੇਖ ਕੇ ਸਾਨੂੰ ਵੀ ਮਜ਼ਾ ਆਉਂਦਾ ਬਾਅਦ ਚ ਤੁਹਾਨੂੰ ਵੀ ਵੇਖਣਾ ਸੀ ਕਿਸੇ ਮੁੰਡੇ ਨਾਲ ਚੱਕਰ ਤੇ ਨਹੀਂ ਨਹੀਂ ਜੀ ਬੁਢਾਪੇ ਦੋਵਾਂ ਨੂੰ ਉਸ ਪਰ ਹੱਸਦੇ ਵੇਖਣਾ ਚਾਹੁੰਦਾ ਬਾਕੀ ਤੁਸੀਂ ਇਸ ਗੱਲ ਦਾ ਜ਼ਿਕਰ ਨਾ ਕਰਿਓ ਕਿਸੇ ਨਾਲ ਵੀ ਕਿ ਤੁਸੀਂ ਇੱਕ ਦੂਜੇ ਨੂੰ ਇਸ਼ਕ ਕਰਦੇ ਹੋ ਮੈਂ ਕਰਦਾ ਗੱਲ ਨੌਕਰੀ ਪੱਕੀ ਆ ਨਾ ਤੇਰੀ ਹਾਂਜੀ ਅਤੇ ਜੇ ਘਰ ਵਾਪਸੀ ਨਾ ਹੋ ਸਕੇ ਚੱਲੂ ਮਤਲਬ ਸੋਲੋ ਕਬਰ ले पुत्र रोटी खा घर दी मुर्गी बनाई है तेरे लिए खा पुत खा शर्मा ना वो हैगे ते असी गरीब जई बंदे आ आ पर दिल बड़े बड़े साडे हाले ते तेनू असी क्रीम दे बिस्कुटा ना चाह पियोनी है असी बॉर्डर लाके खेती करते हैं जो तुहाडे बंदियां नू उधर काम करदे वेखना साडा बड़ा मन करदा दुपहरे इकट्ठे बैठ के रोटी खाइए कदे तुहाडा आचार होवे साडे गंडे हुण मार के मुक्की इकट्ठे बैठ के खाइए अपने लोगां नूं बहुत प्यार करदा है अपने ड्रामे वेंदा है नुसरत साहब नूं सुणदा है खानदानी बच्चा है अच्छी नौकरी है किन्नी तनखाह सी 45,000 अपना 55,000 बन जांदा है 55 ਹੁਣ ਉਹਨਾਂ ਦਾ 45,000 ਤੇ ਆਪਣਾ ਲੱਖ ਬਣ ਜਾਂਦਾ ਆਪਣਾ ਲੱਖ ਬਣ ਜਾਣਾ ਹਾਂ ਲੱਖ ਤੋਂ ਵੀ ਉੱਤੇ ਬਣ ਜਾਣੇ ਨੇ ਘੱਟ ਨਹੀਂ ਬਣਨੇ ਮਤਲਬ ਡਬਲ ਤੋਂ ਉੱਤੇ ਹੋ ਗਈ ਹੈ ਕਰੰਸੀ ਕਰੰਸੀ ਤਗੜੀ ਇਹ ਉਦੋਂ ਦੀ ਗੱਲ ਹੈ ਜਦੋਂ ਸਾਡਾ ਉਹਨਾਂ ਦਾ ਰੁਪਈਆ ਤੇ ਸਾਡਾ 1.25 ਹੁੰਦਾ ਸੀ ਮੇਰੇ ਖਿਆਲ ਚ ਉਦੋਂ ਦੀ ਗੱਲ ਇਹ ਮੁਸ਼ਰਫ ਦੌਰ ਤੋਂ ਪਹਿਲੇ ਆਪਣਾ ਵੀ ਦੂਸਰਾ ਹਾਂ ਬਰਾਬਰ ਸੀ ਕਰੰਸੀ ਇਕੁਅਲ ਸੀ ਥੋੜਾ ਬਹੁਤਾ ਫਰਕ ਸੀ ਤੇ ਬੰਗਲਾਦੇਸ਼ ਦੀ ਵੇਖ ਲਓ ਬੰਗਲਾਦੇਸ਼ ਦੀ ਹਰੇ ਵੀ ਇੰਡੀਆ ਦੇ ਨਾਲ ਬਰਾਬਰ ਹੈ ਕਰੰਸੀ ਤਕਰੀਬਨ ਥੋੜਾ ਬਹੁਤਾ ਫਰਕ ਹੈ ਕੁਝ ਪੈਸਿਆਂ ਦਾ ਕੁਝ ਪੈਸਿਆਂ ਦਾ 5 ਕਿੱਲੇ ਪਹਿਲੀ ਵੀ ਹੈ ਜੀ ਇਦਾਂ ਦੇ ਫਿਰ 5 ਕਿੱਲੇ ਪਹਿਲੀ ਤਰਨ ਤਾਰਨ ਜੇ ਤੂੰ ਇੱਥੇ ਜੰਮਿਆ ਹੁੰਦਾ ਨਾ ਮੈਂ ਤੇਰਾ ਨਿਕਾਹ ਮੀਰਾ ਨਾਲ ਪੱਕਾ ਕਰਾ ਦੇਣਾ ਸੀ ਅਮੀਰਾ ਕੌਣ ਹੈ ਜੀ ਪੰਜਾਬ ਵੀ ਮੇਰਾ ਏ ਓ ਪੰਜਾਬ ਵੀ ਮੇਰਾ ਏ ਆ ਲੈ ਆ ਚਾਚੀ ਦੁੱਧ ਮੁੰਡਾ ਸੋਈ ਜਾਂਦਾ ਫੜਾ ਅੱਬਾ ਜਾਨ ਦੇਖ ਲੋ ਭਾਈ ਜਾਨ ਆ ਗਏ ਇਹਨਾਂ ਨੇ ਫਿਰ ਮੇਰੇ ਨਿਕਾਹ ਦੀ ਗੱਲ ਛੇੜ ਦੇਣੀ ਜੀ ਤੂੰ ਕਿਸੇ ਉਸ ਮੁੰਡੇ ਦੀ ਗੱਲ ਤਾਂ ਨਹੀਂ ਕਰਦੀ ਉਹ ਮੈਂ ਤਾਂ ਹੱਸਦਾ ਸੀ ਉਹ ਹੋਣਾ ਹੋਣਾ ਕੁਛ ਨਹੀਂ ਆ ਹੋਣਾ ਇਹਦੇ ਚਾਚੇ ਦੇ ਮੁੰਡੇ ਨਾਲ ਹੀ ਆ
ਨਾ ਤੇ ਚਾਚੇ ਦੇ ਮੁੰਡੇ ਨਾਲ ਨਿਕਾਹ ਕਰਨ ਤੋਂ ਚੰਗਾ ਮੈਂ ਆਪਣੀ ਬੱਚੀ ਨੂੰ ਘਰ ਰੱਖ ਲਾਂਗੀ ਟਿਊਸ਼ਨ ਪੜਾਏਗੀ ਘਰ ਚਲਾਏਗੀ ਚਾਚੀ ਇੰਨਾ ਲਾਲਚ ਚੰਗਾ ਨਹੀਂ ਹੁੰਦਾ ਇਹ ਪੰਜਾਬ ਵੀ ਮੇਰਾ ਏ ਉਹ ਪੰਜਾਬ ਵੀ ਮੇਰਾ ਗੱਲ ਚ ਪਾ ਰਿਹਾ ਗਾ ਅਨਸੀਮ ਉਸ ਵਕਤ ਹੀ ਉਹ ਬੈਠ ਚਾਚੀ ਕੀ ਦੱਸਾਂ ਤੈਨੂੰ ਮੈਨੂੰ ਤਾਂ ਸਾਰੀ ਰਾਤ ਨੀਂਦ ਹੀ ਨਹੀਂ ਆਈ ਉਹ ਕੀ ਹੋ ਗਿਆ ਉਹ ਨਹੀਂ ਬਸ ਇਹੀ ਸੋਚਦਾ ਰਿਹਾ ਮੁੰਡਾ ਮਾੜਾ ਨਹੀਂ ਸੀ ਪਰ ਮੁਲਕ ਅਲੱਗ ਨੇ ਮੁਲਕ ਦੀ ਤਾਂ ਕੋਈ ਗੱਲ ਨੀ ਮੇਰੀ ਫੁੱਫੀ ਦੀ ਕੁੜੀ ਦਾ ਨਿਕਾਹ ਹੋਇਆ ਨਾ ਮਲੇਰਕੋਟਲੇ ਰਾਜ ਵੀ ਕਰਦੀ ਪਰ ਆਪਾਂ ਨੀ ਨਾ ਕਰ ਸਕਦੇ ਹਾਂ ਮਜ਼ਹਬ ਅਲੱਗ ਨੇ ਨਾ ਮੈਂ ਚੱਲਦਾ ਪਰ ਬਹੁਤਾ ਬੋਲਦੀ ਭਾਬੀ ਦੇ ਚਾਚੇ ਦੇ ਗੂੰਗੇ ਮੁੰਡੇ ਨਾਲ ਨਹੀਂ ਕਰਾਉਣਾ ਮੇਰਾ ਦੇ ਅੱਬੂ ਇੱਕ ਗੱਲ ਕਰਨੀ ਸੀ ਭਲਾ ਜੇ ਦੂਜੇ ਮਜ਼ਹਬ ਜਾਂ ਗੈਰ ਮੁਲਕ 'ਚ ਬੱਚੇ ਦਾ ਨਿਕਾਹ ਕਰ ਦਿੱਤਾ ਜਾਏ ਤੇ ਇਹ ਮਾਰ ਮੂਰ ਦਿੰਦੇ ਨੇ ਨਹੀਂ ਇੰਨੇ ਜ਼ਾਲਮ ਤਾਂ ਨਹੀਂ ਲੱਗਦਾ ਹੋਣਗੇ ਕਿ ਮਾਰ ਹੀ ਦੇਣ ਹਾਂ ਰੋਟੀ ਪਾਣੀ ਬੰਦ ਕਰਤਾ ਬੋਲ ਚਾਲ ਬੰਦ ਕਰਤੀ ਬੋਲ ਚਾਲ ਦੀ ਤਾਂ ਕੋਈ ਗੱਲ ਨਹੀਂ ਹੁਣ ਆਪਣੇ ਅੱਬੂ ਵੀ ਤਾਂ ਪਿਛਲੇ 3 ਸਾਲਾਂ ਤੋਂ ਬੋਲੇ ਨਹੀਂ ਉਹਨਾਂ ਨਾਲ ਵੀ ਤਾਂ ਬਿਨਾਂ ਗੱਲ ਕੀਤੇ ਸਰ ਹੀ ਜਾਂਦਾ ਕੀ ਕਹਿਣਾ ਚਾਹੁੰਦੇ ਤੁਸੀਂ ਅਮੀਰਾਂ ਪੜ੍ਹੀ ਲਿਖੀ ਕੁੜੀ ਏ ਉਹਦਾ ਨਿਕਾਹ ਉੱਥੇ ਹੋਣਾ ਜੇ ਜਿੱਥੇ ਉਹਦੀ ਮਰਜ਼ੀ ਹੋਣੀ ਹੈ ਤੇ ਫਿਰ ਮੇਰੇ ਚਾਚੇ ਦਾ ਮੁੰਡਾ ਮਾੜਾ ਮਰਜ਼ੀ ਦਾ ਮਤਲਬ ਸਮਝਦੀ ਹੈ ਤੇਰੇ ਚਾਚੇ ਦਾ ਗੂੰਗਾ ਮੁੰਡਾ ਤਾਂ ਕਦੇ ਵੀ ਨਹੀਂ ਨਸੀਮ ਭਾਈ ਜਾਨ ਨੇ ਵੈਸੇ ਹੀ ਕਹਿ ਦਿੱਤਾ ਹੋਣਾ ਇਦਾਂ ਦਾ ਕੁਛ ਵੀ ਨਹੀਂ ਹੋਣਾ ਆਹੋ ਉਹ ਤਾਂ ਸਾਨੂੰ ਵੀ ਪਤਾ ਮੈਂ ਤਾਂ ਵੈਸੇ ਹੀ ਗੱਲ ਪਈ ਕਰਦੀ ਸਾਂ ਸੋਚੀ ਪੈ ਗਈ ਸੋਚੀ ਪੈ ਗਈ ਲੇਕਿਨ ਸਾਰਿਆਂ ਦੇ ਜ਼ਿਹਨ ਦੇ ਵਿੱਚ ਗੱਲ ਬਹਿ ਗਈ ਹੈ ਚੰਗਾ ਜੀ ਮੈਂ ਜਾਵਾਂ ਫਿਰ ਵੀਜ਼ਾ ਖਤਮ ਹੋ ਜਾਣਾ ਨਾ ਜੀ ਅੱਜ ਤੇ ਫਿਰ ਜਾਣਾ ਤੇ ਪੈਣਾ ਹੀ ਆ ਇੰਜ ਲੱਗ ਰਿਹਾ ਜਿਵੇਂ ਛੁੱਟੀਆਂ ਖਤਮ ਹੋ ਗਈਆਂ ਹੁਣ ਅੱਜ ਪਤਾ ਲੱਗਾ ਲੋਕੀ ਸਰਹੱਦਾਂ ਤੇ ਮੋਮਬੱਤੀਆਂ ਕਿਉਂ ਜਗਾਉਂਦੇ ਨੇ ਦੁੱਖ ਤੇ ਮੈਂ ਵੀ ਜਗਾਵਾਂਗਾ ਜਾ ਕੇ ਕੋਈ ਗਿਲਾ ਸ਼ਿਕਵਾ ਜੀ ਕੋਈ ਗਲਤੀ ਹੋ ਗਈ ਹੋਵੇ ਇਸ ਨਾ ਚੀਜ਼ ਤੋਂ ਕੋਈ ਤੁਸੀਂ ਮਾਫ਼ੀ ਅਤਾ ਫਰਮਾਉਣਾ ਚਾਹੁੰਦੇ ਹੋ ਕਿਉਂ ਸ਼ਰਮਿੰਦਾ ਕਰਦਾ ਕੋਈ ਸਾਡੇ ਤੋਂ ਗੁਸਤਾਖੀ ਹੋ ਗਈ ਹੋਵੇ ਕੋਈ ਨਾ ਉਹਨੂੰ ਗਰਮ ਪਾਣੀ ਨਾ ਮਿਲਿਆ ਹੋਵੇ ਕੁੜੀ ਨੇ ਚਾਹ ਠੰਡੀ ਦੇ ਦਿੱਤੀ ਹੋਵੇ ਤੇ ਤੁਸੀਂ ਫਰਿਸ਼ਤੇ ਹੋਰਗੇ ਲੋਕ ਹੋ ਜੀ ਇਹੋ ਜਿਹੀ ਗਲਤੀ ਕੋਈ ਕੋਈ ਹੋਰ ਗੱਲ ਤੁਸੀਂ ਕਰਨੀ ਹੋਵੇ ਜੀ ਮੈਨੂੰ ਜਾਣਾ ਪੈਣਾ 5 ਮਿੰਟ 5 ਮਿੰਟ ਹੈਗੇ ਆ ਕੋਈ ਦਿਲ ਦੇ ਵਿੱਚ ਗੱਲ ਹੋਵੇ ਮੈਨੂੰ ਕਹਿਣ ਵਾਲੀ ਕਹਿ ਸਕਦੇ ਹੋ ਜੀ ਤੁਸੀਂ ਆਪਣਾ ਬੱਚਾ ਸਮਝ ਕੇ ਹੱਕ ਦੇ ਨਾਲ ਮੈਂ ਨਾ ਥੋੜ੍ਹੀ ਕਰਾਂਗਾ ਅੱਗੋਂ ਨਹੀਂ ਫਿਰ ਚਲੋ ਜੀ ਖੁਦਾ ਹਾਫਿਜ਼ ਜੀ ਦੁਆਵਾਂ 'ਚ ਯਾਦ ਰੱਖਿਓ ਤੁਹਾਡਾ ਭਾਈ ਜਾਨ ਕੋਈ ਪ੍ਰਭਾਵ ਹੈ ਨਹੀਂ ਇਹਨਾਂ 'ਤੇ ਔਖਾ ਤੁਹਾਡਾ ਜੇ ਮੇਰੀ ਸਗੀ ਭੈਣ ਹੁੰਦੀ ਨਾ ਮੈਂ ਨਹੀਂ ਸੀ ਪੁੱਛਣਾ ਇਹ ਤੇਰੀ ਸਕੀ ਨਹੀਂ ਹੈ ਉਹਨੇ ਕਿਹਾ ਮਤਲਬ ਅਸਲ ਵਿੱਚ ਜੇ ਮੇਰੀ ਸਕੀ ਭੈਣ ਹੁੰਦੀ ਤਾਂ ਮੈਂ ਨਹੀਂ ਸੀ ਪੁੱਛਣਾ ਤੇ ਉਹ ਮਗਰ ਆਂਦਾ ਬਾਪੂ ਨੇ ਕਿਹਾ ਕਿ ਇਹ ਤੇਰੀ ਸਕੀ ਨਹੀਂ ਤੂੰ ਖੂਹ ਵਿੱਚ ਧੱਕਾ ਦੇ ਦੇਵੇਂਗਾ ਤੇ ਅਸਾਂ ਤੈਨੂੰ ਕਚਹਿਰੀਆਂ ਲੈ ਜਾਵਾਂਗੇ ਤੇ ਖਬਰਦਾਰ ਜੇ ਹੁਣ ਕਿਹਾ ਮੇਰੀ ਸਕੀ ਨਹੀਂ ਹੈ ਅੱਬੂ ਜਾਨ ਅਮੀਰਾਂ ਤਾਲੀਮ ਜ਼ਾਫਤਾ ਕੁੜੀਏ ਮਰਜ਼ੀ ਦੇ ਖਿਲਾਫ ਇਹਦੇ ਕੁਛ ਨਹੀਂ ਭਾਈ ਜਾਨ ਮੈਂ ਤਾਲੀਮ ਯਾਫਤਾ ਹਾਂ ਪਰ ਮੈਂ ਆ ਤੇ ਕੁੜੀ ਨਾ ਹੁਣ ਜੇ ਕੱਲ੍ਹ ਨੂੰ ਨਸੀਮ ਭਾਈ ਜਾਨ ਮੈਨੂੰ ਖੂਹ 'ਚ ਧੱਕਾ ਦੇ ਦੇਣਗੇ ਮੈਂ ਖਾਵਾਂਗੀ ਥੋੜ੍ਹੀ ਕਿ ਮੈਨੂੰ ਤਰਨਾ ਨਹੀਂ ਆਉਂਦਾ ਪਿਓ
सलाम वालेकुम चाचा जान, ठीक ठाक है? ओ मीरा तिये तेरे तो शे आ गए ने लारो। सलाम वालेकुम अब्बू। वालेकुम सलाम। सलाम चौधरी साहब। वालेकुम सलाम। अब्बू टिकट दा की बनया मिल जू? मिल जाएगी, एक दो गेड़े होर लाने पैने ने लाहौर दे। दो तीन काम अपने जू खराब हो गए जिस दी वजह तो थोड़ी इज्जत घट है। पहले दो दिन तो सानू पार्टी दफ्तर नहीं वड़न उन्होंने, वो तो मैं पानी लैन के बहाने पिछले गेट तो गया। अबू ये मेरा दोस्त है जी, इंडिया तो घूमना आया, काफी अच्छा इंसान है। ये अबू ने, ये तौफीक भाई जान ने, मैं इन्हां दे सारे काम वेना। सत श्री अकाल जी। पहली बारी आए हैं? हाँ जी। कुछ चंगा लगा साडे मुल्क च? हाँ जी लगा था जी। मेहमान नवाजी ठीक सी, कोई कमी पेशी तो नहीं सी? बहुत सेवा की थी जी भाई जान ने, अपना कर ही लगा। जुत्ती लेके दीती हो इनू? पाकिस्तान दी जुत्ती बड़ी पसंद करदे ने उधर। तोपां विखाईयां? कैंप विखाया 2 किलोमीटर दूर चला है। चंगा लगा साडा मुल्क ते गेड़ा गुड़ा मारदा रही फिर। ओ हुण ते गेड़े वजदे रहणगे। चौधरी साहब नसीम कहिंदा आपां अमीरां दा निकाह इहदे नाल पक्का कर दईए। की जुत्ती नहीं, जुत्तियां दी लोड़ है तुहानू। इत्थे सस्पेंस बाजवा साहब वास्ते वध हो जाएगा। अच्छा इत्थे फिल्म डकांगे ते बाजवा साहब दा देन जोएगा कि हुण की होणा। अच्छा मेरे दिल नूं कुछ होया हुण। अमरेशपुरी किधरों आ गया, कैदों कितों आ गया, कैदों कह लो या अमरेशपुरी दा भी यही काम हुंदा सी। अमरेशपुरी भी यही काम, अमरेशपुरी भी वैसे दिल वाले दुल्हनिया च आखिर ते छकता सी। अमरेशपुरी भी या सिमरन जिले अपनी जिंदगी, जा सिमरन जिले अपनी जिंदगी। आखिर से शायद आ ही दे क्योंकि असीं नहीं तुहानूं दसणा। चलो ठीक है, थोड़ा सस्पेंस खराब होएगा। ये भी आ दे की ना इहदा भला फिल्म ते इस करके अगला पार्ट वेखांगे ते बहुत मजा आएगा। शुरू करने आपां अगला पार्ट इत्थों ही, हुणे ही आओ सबसक्राइब कर लो क्योंकि अगला पार्ट जदों असीं पाणा ना नोटिफिकेशन ताई मिलना है। सब्सक्राइब करोगे फिर ना के सानू पता ही नहीं लगा पार्टी को नहीं लगा ते सब्सक्राइब कर लो। हां भूल ना जायो। मिलिए फिर अगले वीडियो च, अगले वीडियो आ जाओ सारे इकट्ठे होके।